राइट गाइस, सो अपना टेबल हो गया एकदम रेडी। देखो कितना शानदार टेबल है, थिकनेस कितनी ज़्यादा सॉलिड है दी, एंड बिल्कुल सॉलिड टेबल है। जिन्ना मर्जी तो हैवी वेट पाओ, जो मर्जी रखो, कदम भी टेबल बेंड नहीं होगा। नॉर्मली टेबल जो होंगे वुडन के इदा बेंड हो जाते हैं बिल्कुल टाइम के नाल नाल, ईयर बाय ईयर, बट असी जो चीज़ तैयार करवाई है ये चीज़ सॉलिड है। चरण, अपनी ऑडियंस में एक्सप्लेन कर इस टेबल की डिटेल्स बारे। 5 feet and 2 feet, 5x2, ठीक है, एंड द हाइट इज 30 inches, जो कि स्टैंडर्ड साइज है। ये ऐसी आयरन का फ्रेम बनाया, ठीक है, तो देख सकते हो, ठीक है। ये नट्स भी लगे हुए हैं अटैच करने वास्ते वुड में, ओके। एंड उसके बाद अपन चीज़ प्लाई, जो कि 900,000 रुपीस की आई है, इसकी मार्केट अवेलेबल है। सब तो मेन पार्ट है सनमाइका जो लगे हुआ है, ये नाम है यूनिकॉर्न वाइट। यूनिकॉर्न वाइट, राइट। और भी बहुत सारे वाइट कलर दे होंगे ने सनमाइका, ओके, बट जेड़ा असी यूज कीता है एक ग्लॉसी वाइट है, इन्हें यूनिकॉर्न कहते हैं। मैट फिनिश ही पे सी उथे, बट असी चूज कीता ग्लॉसी बिकॉज़ वी वांट के बड़ी स्मूथ फिनिशिंग होवे। एंड चरण, आपा वाइट क्यों चूज कीता ब्रो? क्योंकि आजकल ट्रेंडिंग इज वाइट ज्यादा चल रहा है, राइट। स्टूडियो च बैठे होने आ ते सारा रूम डार्क होता है, ते जदों फ्रेम होन जां टेबल हो जाए जां कोई चीज वाइट कलर दी, वो बहुत ताकि जो भी लाइटनिंग वगैरह हो डिटेल सारी आ रही। एंड ये बारे जो डिटेलिंग है वो मैं जो ऑन करूँगा सारा कंप्यूटर लाइट नहीं जा रहा होगी, फिर मैं सब कुछ। एंड माउस, माउस भी इसी कंपनी का, सेम कंपनी है, राइट, एक्सपीजी कंपनी का माउस एंड कीबोर्ड कटनी है। यार आज सोहनी लगी मैं, है ना, हैवी भी बहुत है वो, ये कीबोर्ड भी हैवी है, कीबोर्ड हैवी है, हैवी ही चाहिए, हैवी ही चाहिए कीबोर्ड, है ना। बटनस की हाइट थोड़ी जी उत्ते, बट आई थिंक गेमिंग वास्ते योजे कीबोर्ड्स की ही लोड़ होंगी अपन। बहुत स्मूथ तो बड़ा सॉफ्ट आ, घंट लगता यार। माउस की जो मैं गल करा तो माउस भी बहुत छोटा नहीं गा, बहुत व्डा नहीं गा, अपने हाथ के अकॉर्डिंगली चूज करना आप। सो मेरे हाथ अकॉर्डिंगली बिल्कुल सही आ, जो माउस का साइज छोटा होगा तो मेरा हाथ पेन करेगा लंबे टाइम वास्ते काम करना हो, जे मैं जो बहुत व्डा होगा तो भी अनकंफर्टेबल रहेगा। सो अपने हाथ के अकॉर्डिंगली बिल्कुल माउस का साइज में चूज करो जो बेस्ट लगे अपन। स्पेशली फोटो वीडियो एडिटिंग का काम हो या गेमिंग का काम हो, उत्थे मैट स्मूथनेस ले आने थोड़े काम विच। सेम कंपनी अगेन, इधर विच लाइट ऑन होगी। चैंपियन इज हियर ब्रो, हमेशा मैच दा फीफा च चरण हारदा बट बस कर यार लाइक हां जान। देखो इन्हीं अपन लावांगे एक बढ़िया बनाओगे ब्लॉग, स्पेशल गेमिंग चैलेंज ब्लॉग,
Don't worry, FIFA match lavangi. This is Charan's remote and my remote is black. Because I just love black. Today I'm wearing all black. Black. Asi bahut jaldi banaunge vlog especially gaming with the FIFA 20 gaming challenge. Jinne time vich Charan apni wiring set kar raha hai. ਇਹ ਆਪਣੇ ਕੋਲ ਹੈਗਾ ਲੈਪਟਾਪ ਦੇਖੋ ਜੋ ਅਸੀਂ ਟੇਬਲ ਤਿਆਰ ਕਰਵਾਇਆ ਉਹਦੀ ਸਪੇਸਿੰਗ ਦੇ ਅਕੋਰਡਿੰਗਲੀ ਸਭ ਕੁਝ ਐਕੂਰੇਟਲੀ ਆਇਆ ਜਾਂ ਪਰ ਨਹੀਂ ਆਇਆ ਦੇਖੋ ਸਾਡੇ ਸਾਹਮਣੇ ਹੀ ਆ ਸਟਿਲ ਵੀ ਹੈਵ ਸੋ ਮੱਚ ਸਪੇਸ ਲੈਫਟ ਰਾਈਟ ਲੈਪਟਾਪ ਜਿਹਨੇ ਕੰਮ ਕਰਨਾ ਕਿੱਥੇ ਕੰਮ ਕਰਾਂਗੇ ਮੋਸਟਲੀ ਥੰਬਨੇਲਸ ਦੇ ਵਾਸਤੇ ਠੀਕ ਹੈ ਓਕੇ ਜਿਹਨੇ ਕੰਮ ਕਰਨਾ ਲੈਪਟਾਪ 'ਤੇ ਕੰਮ ਇੱਥੇ ਕਰੂਗਾ ਜਿਹਨੇ ਕੰਮ ਕਰਨਾ ਪੀ ਸੀ ਉੱਤੇ ਵੀਡੀਓ ਦੀ ਐਡੀਟਿੰਗ ਕਰਨੀ ਆ ਗੇਮਿੰਗ ਕਰਨੀ ਆ ਹੀ ਕੈਨ ਯੂਜ਼ ਦਿਸ ਸਪੇਸ ਐਂਡ ਆਈ ਕੈਨ ਯੂਜ਼ ਦਿਸ ਸਪੇਸ ਸੋ ਅਸੀਂ ਹਲੇ ਹੋਰ ਵੀ ਬਹੁਤ ਕੁਝ ਕਰਾਂਗੇ ਇਸ ਰੂਮ ਦੇ ਵਿੱਚ ਇਸ ਵਾਲ ਤੇ ਆਪਣੇ ਬੁੱਕਸ ਲੈਬਸ ਆਉਣਗੇ ਰੈਕਸ ਆਉਣਗੇ ਫੋਟ ਪਿਕਚਰਸ ਆਉਣਗੇ ਪਿੱਛੇ ਮੋਟੀਵੇਸ਼ਨਲ ਡਰਾਈਵ ਅਸੀਂ ਬਹੁਤ ਕੁਝ ਰੈਡੀ ਕਰਵਾਉਣਾ ਹਲੇ ਜਸਟ ਇੱਕ ਇਹ ਬੇਸਿਕ ਆਈਡੀਆ ਹਲੇ ਅਸੀਂ ਲਾਈਟਿੰਗ ਸੈੱਟ ਕਰਨੀ ਰੂਮ ਦੀ ਸਾਊਂਡ ਵੀ ਸੈੱਟ ਕਰਨੀ ਰੂਮ ਦੀ ਇਹ ਜਸਟ ਇੱਕ ਬੇਸਿਕ ਚੀਜ਼ ਹੈ ਤਾਂ ਕਿ ਤੁਸੀਂ ਵੇਟ ਨਾ ਕਰੋ ਹੋਰ ਬਿਕਾਜ਼ ਯੂ ਪੀਪਲ ਆਰ ਵੇਟਿੰਗ ਫਰੋਮ ਸੋ ਲੌਂਗ ਪਾਜੀ ਪੀਸੀ ਰਿਵੀਲ ਕਰੋ ਪੀਸੀ ਦਿਖਾਓ ਪੀਸੀ ਆਨ ਕਰੋ ਫਾਈਨਲੀ ਚਰਨ ਆਪਣੀ ਵਾਇਰਿੰਗ ਸੈੱਟ ਕਰ ਰਿਹਾ ਆਲ ਡਨ ਬ੍ਰੋ ਡਨ ਦਿਸ ਇਜ਼ ਬੀ ਕੇਅਰਫੁਲ ਦਿਸ ਇਜ਼ ਚਰਨਸ ਗੇਅਰ ਚਰਨ ਤੇ ਮੇਰੀ ਚੇਅਰ ਜਾ ਰਹੀ ਹੈ ਐਂ ਸੋ ਦੇਖੋ ਆਪ ਨਾ ਪੂਰਾ ਸੈਟਅਪ ਹੋ ਗਿਆ ਕੰਪਲੀਟ ਆਈ ਐਮ ਸੋ ਸੋ ਹੈਪੀ ਸੋ ਐਕਸਾਈਟਡ ਕਿ ਮੈਂ ਕੰਮ ਕਰਾਂ ਬੈਕ ਇਨ ਐਟਮੋਸਫੇਅਰ ਵਿੱਚ ਹਾਲਾਂਕਿ ਅਸੀਂ ਹਲੇ ਬਹੁਤ ਕੁਝ ਪਲਾਨ ਕੀਤਾ ਹੋਇਆ ਸੋ ਗਾਈਸ ਹਲੇ ਨਾ ਥੋੜੀ ਜਿਹੀ ਆਵਾਜ਼ ਅੰਦਰ ਇਕੋ ਹੋ ਰਹੀ ਆ ਸੋ ਅਸੀਂ ਕੁਝ ਸਮਾਨ ਅੰਦਰ ਲੈ ਕੇ ਆਉਂਦੇ ਆ ਲਾਈਟਸ ਵਗੈਰਾ ਹਾਲਾਂਕਿ ਅਸੀਂ ਇਹਨਾਂ ਹਲੇ ਨੂੰ ਆਨ ਨਹੀਂ ਕਰਾਂਗੇ ਪਰ ਥੋੜੀ ਜਿਹੀ ਸਪੇਸ ਨੂੰ ਫਿਲ ਅਪ ਕਰਨ ਦੇ ਵਾਸਤੇ ਕੁਝ ਸਮਾਨ ਲੈ ਕੇ ਆ ਰਹੇ ਆ ਜਸਟ ਵੇਟ ਸੈਕਿੰਡ ਦਿਸ ਇਜ਼ ਟਿਕਟੌਕ ਲਾਈਟ ਗਾਈਸ ਸੌਰੀ ਫॉर ਬਿਟ ਮੈਸੀ ਕਿਉਂਕਿ ਅਸੀਂ ਹਲੇ ਥੋੜੀ ਸਪੇਸ ਫਿਲ ਕਰਦੇ ਪਏ ਆ ਦਿਸ ਇਜ਼ ਦਾ ਫੋਮ ਜੋ ਅਸੀਂ ਲਾਵਾਂਗੇ ਆਪਣੀ ਵਾਲਸ ਤੇ ਆਪਣੀ ਸਾਊਂਡ ਪ੍ਰੂਫ ਕਰਨ ਵਾਸਤੇ ਤਾਂ ਕਿ ਆਪਣੀ ਸਾਊਂਡ ਬਾਰ ਇਕੋ ਨਾ ਹੋਵੇ ਰਾਈਟ ਸੋ ਅਸੀਂ ਹਲੇ ਨੂੰ ਕਿਵੇਂ ਪਲੇ ਕਰਾਂਗੇ ਉਹ ਆਪਾਂ ਕਰਾਂਗੇ ਕਿਸ ਹੋ ਵਲੌਗ ਸ਼ੋ ਬਟ ਰਾਈਟ ਨਾਓ ਵੀ ਜਸਟ ਕ੍ਰੀਏਟਿੰਗ ਸਮ ਮੈਸ ਅਪ ਇਨ ਦ ਰੂਮ ਕਰੀਏ ਹੁਣ ਫਿਰ ਚਲੋ ਚਲੋ ਜਲਦੀ ਕਰੋ ਸਤਨਾਮ ਸ਼੍ਰੀ ਵਾਹਿਗੁਰੂ ਆ ਦੇਰ ਵੀ ਗੋ ਸੇਕ ਆਊਟ ਦ ਕੀਬੋਰਡ this wallpaper do more matlab ki work hard karde raho jinna karoge unna hi ghatta hai rang badalde ne apne eh green red kinni cat look aundi hai transformer rakhe na cartoon vagera transformer wale hai na oh badi hai aan khatarnak look kaise ki pura beast oh acha cheez hai na ye nice hai let's explain ਬਿਲਕੁਲ ਤੁਹਾਨੂੰ ਸਾਰਿਆਂ ਨੂੰ ਬਹੁਤ ਵੇਟ ਸੀਗੀ ਕਿ ਅਸੀਂ ਕਿਹੜਾ ਸਿਸਟਮ ਪਵਾਇਆ ਇਹਦੇ ਵਿੱਚ ਰਾਈਟ ਅਤੇ ਅਸੀਂ ਕੀ ਆਈਟਮ ਲਈਏ ਕੀ ਪ੍ਰਾਈਸ ਹੋਵੇ ਰਾਈਟ ਰਾਈਟ ਸੋ ਫਸਟ ਆਫ ਆਲ ਮੈਂ ਕਹਿਣਾ ਚਾਹੂੰਗਾ ਕਿ ਇਨਵੋਇਸ ਜਿਹੜਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਵਾਰੰਟੀ ਤਾਂ ਹੀ ਕਲੇਮ ਕਰ ਸਕਦੇ ਹਾਂ ਜੇ ਇਨਵੋਇਸ ਹੋਏਗਾ ਆਪਣੇ ਕੋਲ ਰਾਈਟ ਰਾਈਟ ਸੋ ਜਿਹੜਾ ਸਿਸਟਮ ਅਸੀਂ ਪਵਾਇਆ ਉਹ ਹੈਗਾ ਰਾਈਜ਼ਨ 5 ਥਰਡ ਜਨਰੇਸ਼ਨ ਜੋ ਕਿ ਪਰਫਾਰਮੈਂਸ ਐਂਡ ਪ੍ਰਾਈਸ ਦੇ ਅਕੋਰਡਿੰਗ ਬਹੁਤ ਹੀ ਜ਼ਿਆਦਾ ਦਿਸ ਇਜ਼ ਪ੍ਰੋਸੈਸਰ ਬੈਟਰ ਹਾਂਜੀ ਓਕੇ ਇਹਦਾ ਪ੍ਰਾਈਸ ਹੈਗਾ ਅਰਾਊਂਡ 13000 ਰੁਪੀਸ 13000 ਰੁਪੀਸ ਓਕੇ ਗ੍ਰੇਟ ਸੈਕਿੰਡ ਆਈਟਮ ਹੈਗੀ ਆ RAM ਵੈਂਜੈਂਸ ਦੀ RAM ਪਾਈ ਆ ਸੀ ਇਹ ਇੱਕ ਸਲੋਟ ਆ 16 GB ਦਾ ਅਸੀਂ ਦੋ ਪਾਏ ਹੋਏ ਨੇ 16 ਮੀਨਸ 32 GB ਦਾ ਅਸੀਂ ਸਲੋਟ ਪਾਏ ਹੋਏ ਤੇ ਤਾਂ ਕਿ ਸਾਨੂੰ ਵੀਡੀਓ ਐਡੀਟਿੰਗ 'ਚ ਕੋਈ ਦਿੱਕਤ ਨਾ ਆਏ ਨਾਈਸ ਨੈਕਸਟ ਆਈਟਮ ਵੀ ਹੈਵ ਮਦਰਬੋਰਡ ਮਦਰਬੋਰਡ ਹਾਂਜੀ ਅਸੀਂ ਪਾਇਆ B550M ਮਦਰਬੋਰਡ MSI ਹਾਂਜੀ ਰਾਈਟ ਬੇਸਿਕਲੀ ਇਹ ਹੈਗਾ ਜੋ ਵੀ ਰਾਈਜ਼ਨ ਦੇ ਅੱਗੇ ਨਵੇਂ ਪ੍ਰੋਸੈਸਰ ਆਣੇ ਆ ਈਜ਼ੀਲੀ ਅਸੀਂ ਫਿਊਚਰ ਬੇਸ ਕਰ ਸਕਦੇ ਹਾਂ ਉਹਨੂੰ ਮਤਲਬ ਜੇ ਆਪਾਂ ਫਿਊਚਰ 'ਚ ਕੋਈ ਅਪਗ੍ਰੇਡ ਕਰਨਾ ਚਾਹੁੰਦੇ ਹਾਂ ਤਾਂ ਈਜ਼ੀ ਕਰ ਸਕਦੇ ਰਾਈਟ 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 RAM ਵੀ ਈਜ਼ੀਲੀ ਆਪਾਂ ਅਪਗ੍ਰੇਡ ਕਰ ਸਕਦੇ ਹਾਂ ਹਰੇਕ ਚੀਜ਼ ਮਤਲਬ ਆਪਾਂ ਫਿਊਚਰ ਪੁਆਇੰਟ ਆਫ ਵਿਊ ਨਾਲ ਲੈ ਕੇ ਚੱਲਦੇ ਹਾਂ 13000 ਦੇ ਨਾਲ ਇਹ ਹੈਗਾ ਗ੍ਰਾਫਿਕ ਕਾਰਡ ਜੋ ਕਿ ਹੈ G4 GTX 1660 I think ਲੱਗਿਆ ਪਿਆ ਆ ਪਿਆ ਦੇਖੋ ਨਾ ਬਹੁਤ ਲਾਈਟ ਦਿਖ ਰਿਹਾ ਇੱਥੇ ਓਕੇ ਗ੍ਰੇਟ
ਇਹਦਾ ਪ੍ਰਾਈਸ ਕੀ ਬ੍ਰੋ? ਸੋ ਇਹਦਾ ਪ੍ਰਾਈਸ ਹੈਗਾ 15000 ਰੁਪੀਸ। ਨਾਓ ਚਰਨ ਐਕਸਪਲੇਨ ਬ੍ਰੋ, ਇਹ ਆਪਣਾ ਕੀਬੋਰਡ ਆਪਾਂ ਸਪੈਸਿਫਿਕਲੀ ਐਂਡ ਮਾਊਸ ਸਿਰਫ ਇਹੀ ਕਿਉਂ ਚੂਜ਼ ਕੀਤੇ ਆਪਣੇ ਕੰਮ ਦੇ ਵਾਸਤੇ? ਗੇਮਿੰਗ ਕੀਬੋਰਡ ਹੈ। ਠੀਕ ਹੈ। ਐਂਡ ਇਹਦੇ ਇੱਕ ਜਿਹੜਾ ਮੇਨ ਫੀਚਰ ਹੈਗਾ ਉਹ ਹੈਗਾ ਕਿ ਇਹ ਬਹੁਤ ਹੀ ਜ਼ਿਆਦਾ ਸਮੂਥ ਹੈ ਐਂਡ ਸਾਊਂਡ ਬਹੁਤ ਅੱਛੀ ਕਰਦਾ। ਦੇਖੋ ਰਾਈਟ, ਡਿਫਰੈਂਟ ਡਿਫਰੈਂਟ ਟਾਈਪ ਆਫ ਮੋਡ ਇਨ ਲਾਈਟਸ ਤੇ ਇਹ ਮੋਡਸ ਨੇ ਸਾਰੇ। ਰਾਈਟ, ਓਕੇ। ਇਹ ਤਾਂ ਸਪੀਡ ਅਪ ਆ ਕਰ ਰਹੀ ਆ ਹਾਈ ਜਾਂ ਸਪੀਡ ਲੋ ਕਰ ਰਹੀ ਆ। ਬੜਾ ਫੰਕਸ਼ਨਲ ਜਿਹਾ ਐਂਡ ਆਈ ਥਿੰਕ ਆਪਣੀ ਗੇਮਿੰਗ ਵਾਸਤੇ ਦੇਨ ਆਪਣੀ ਵੀਡੀਓ ਐਡੀਟਿੰਗ ਵਾਸਤੇ ਇਹ ਬੈਸਟ ਕੀਬੋਰਡ ਆ। ਜੇ ਤੁਹਾਨੂੰ ਇਹ ਚੀਜ਼ ਨਹੀਂ ਅੱਛੀ ਲੱਗਦੀ ਐਲਈਡੀ ਤਾਂ ਆਪਾਂ ਆਫ ਕਰ ਸਕਦੇ ਹਾਂ। ਰਾਈਟ ਰਾਈਟ ਰਾਈਟ। ਬੜਾ ਠੀਕ ਹੈ, ਰਾਤ ਨੂੰ ਕੰਮ ਕਰਨ ਵੇਲੇ ਨਾ ਜਿਹੜੀ ਉਹ ਫੀਲ ਬਣਦੀ ਹੈ ਲਾਈਟਿੰਗ ਦੀ, ਉਹਦਾ ਸਵਾਲ ਹੀ ਵੱਖਰਾ ਹੈ। ਜਿਹੜਾ ਮਾਊਸ ਹੈ ਇਹ ਹੈਗਾ ਬਹੁਤ ਹੀ ਜ਼ਿਆਦਾ ਕੰਫਰਟੇਬਲ, ਸਾਨੂੰ ਈਜ਼ੀ ਹੋਏਗਾ ਲੌਂਗ ਆਵਰ ਵਾਸਤੇ, ਸਾਨੂੰ ਈਜ਼ੀ ਹੋਏ ਕਿਉਂਕਿ ਐਡੀਟਿੰਗ ਕਰਨੀ ਹੁੰਦੀ ਹੈ ਕਾਫੀ ਲੰਬੇ ਟਾਈਮ ਲਈ। ਐਂਡ ਜਿਹੜਾ ਇਹਦਾ ਸਕਰੋਲ ਹੈ ਰੋਬਸਟ ਸਟੱਫ ਦਾ, ਓਕੇ, ਨੋਇਜ਼ ਨਹੀਂ ਕਰਦਾ। ਦੇਖੋ ਮੈਂ ਤੁਹਾਨੂੰ ਕਹਿੰਦਾ ਹਾਂ ਨੋਇਜ਼ ਬਿਲਕੁਲ ਨਹੀਂ ਕਰ ਰਿਹਾ। ਰਾਈਟ ਰਾਈਟ। ਐਂਡ ਜਿਹੜਾ ਇਹ ਬਟਨ ਲੱਗਿਆ ਉੱਪਰ ਟੌਪ ਤੇ ਇਹ ਕਰਸਰ ਸਪੀਡ ਐਡਜਸਟ ਕਰ ਸਕਦੇ ਹਾਂ। ਰਾਈਟ ਰਾਈਟ। ਇਹ ਆਈ ਥਿੰਕ ਵਿੰਡੋ ਬੈਕ ਹੈਨਾ ਫਰੰਟ, ਹਾਂਜੀ ਹਾਂਜੀ ਉਹੀ ਹੈ ਨਾ। ਐਂਡ ਇਹ ਹੈਗੀ ਐਲਈਡੀ ਲਾਈਟ, ਡਿਫਰੈਂਟ ਡਿਫਰੈਂਟ ਟਾਈਪ ਦੀ ਲਾਈਟਸ ਨੇ। ਜੇ ਆਪਾਂ ਆਫ ਕਰਨੀ ਆ ਤਾਂ ਇਹ ਸਵਿਚ ਲੱਗਿਆ ਹੋਇਆ ਨਾ, ਆਪਾਂ ਆਫ ਕਰ ਦੇਣੇ ਆ। ਦੇਖੋ ਆਫ ਹੋ ਗਿਆ। ਸਹੀ ਆ ਯਾਰ, ਬਹੁਤ ਘੈਂਟ ਆ। ਚਲੋ ਇਹਦਾ ਪ੍ਰਾਈਸ ਕੀ ਦੋਵਾਂ ਦਾ, ਕੀਬੋਰਡ ਐਂਡ ਮਾਊਸ ਦਾ? ਬਹੁਤ ਡਿਪੈਂਡ ਕਰਦਾ ਬੰਦੇ ਦਾ। ਸੋ ਵਧੀਆ ਮੂਡ ਵਾਸਤੇ ਵਧੀਆ ਲਾਈਟਿੰਗ ਬਹੁਤ ਜ਼ਰੂਰੀ ਹੈ। ਮੇਨ ਗੱਲ ਹੈਗੀ ਹੈ ਮੋਨੀਟਰ ਦੀ, ਉਹ HD LED ਕਲਰ ਐਕੂਰੇਸੀ ਬਹੁਤ ਹੀ ਵਧੀਆ ਐਂਡ 144 ਹਰਟਸ ਨੇ ਇਹਦੇ ਵਿੱਚ, ਮਤਲਬ ਰਿਸਪੌਂਸ ਰੇਟ ਬਹੁਤ ਹੀ ਅੱਛਾ ਹੈ ਗੇਮਿੰਗ ਵਾਸਤੇ ਤਾਂ ਬਹੁਤ ਹੀ ਜ਼ਿਆਦਾ। ਵਿਊ ਐਂਗਲ ਦੇਖ ਲਓ, ਇੱਕ ਹੀ ਤਰ੍ਹਾਂ ਦੀ ਲਾਈਟ ਦੇਖ ਜੀ, ਕੋਈ ਰਿਫਲੈਕਸ਼ਨ ਨਹੀਂ ਆ। ਬਿਲਕੁਲ ਬਿਲਕੁਲ ਰਾਈਟ। ਐਂਡ ਗਾਇਜ਼, ਇਹ AC ਲਵਾਇਆ ਅਸੀਂ ਬਿਕੋਜ਼ ਇਹ ਵੀ ਚੀਜ਼ ਬਹੁਤ ਮੇਨ ਆ, ਬਿਕੋਜ਼ ਸਮਰ ਦੇ ਵਿੱਚ ਸਾਡੀ ਇਹ ਚੀਜ਼ ਬੜੀ ਇੰਪੋਰਟੈਂਟ ਆ। ਸੋ ਅਸੀਂ ਬਾਈ ਕੀਤਾ ਸੈਮਸੰਗ ਦਾ AC 1 ton, ਹੈਗਾ 100% ਕਾਪਰ ਦਾ, ਜੋ ਕਿ ਬਹੁਤ ਹੀ ਵਧੀਆ ਹੈ ਐਨਰਜੀ ਸੇਵਿੰਗ ਲਈ। ਐਂਡ ਦੀ ਮੇਨ ਥਿੰਗ ਇਜ਼ ਜਿਹੜੇ ਇਹਦੇ ਨੋਇਸ ਲੈਵਲ ਆ, ਜਿਹਨੂੰ ਆਪਾਂ ਨੋਇਸ ਡੈਸੀਬਲ ਵੀ ਕਹਿੰਦੇ ਹਾਂ, ਉਹ ਹੈਗੇ 32 ਤੋਂ ਲੈ ਕੇ 38 ਤੱਕ, ਜੋ ਕਿ ਬਹੁਤ ਹੀ ਮਿਨੀਮਮ ਹੈ। AC ਆਵਾਜ਼ ਬਿਲਕੁਲ ਨਾ ਕਰੇ ਰਾਈਟ, ਆਪਣੇ ਸਟੂਡੀਓ ਵਿੱਚ ਬਿਲਕੁਲ ਪਿੰਨ ਡ੍ਰੌਪ ਸਾਇਲੈਂਸ ਹੋਵੇ। ਕਾਸਟ ਸੀਗੀ ਅਰਾਊਂਡ 32000, ਹਰ ਇੱਕ ਚੀਜ਼ ਬਹੁਤ ਸੋਚ ਸਮਝ ਕੇ ਲਿੱਤੀ ਹੈ, ਐਕਸਟਰਾ ਕੋਈ ਮਨੀ ਵੇਸਟ ਨਹੀਂ ਕੀਤੀ ਹੈ ਆਪਾਂ। ਰਾਈਟ, ਐਂਡ ਸੋ ਗਾਇਸ, ਇਹ ਸੀ ਆਪਣਾ ਕੰਪਲੀਟ ਸੈਟਅਪ। ਐਂਡ ਸੋਰੀ ਮੈਂ ਅੱਜ ਵੀਡੀਓ ਵਿੱਚ ਬਹੁਤ ਘੱਟ ਆਇਆ, ਬਿਕੋਜ਼ ਅੱਜ ਚਰਨ ਦਾ ਮੇਨ ਸੀਗਾ ਪਾਰਟ ਐਕਸਪਲੇਨ ਕਰਨਾ, ਟੈਕਨੀਕਲ ਵਰਕ ਇਹਦੇ 'ਚ ਜ਼ਿਆਦਾ ਮੇਰੇ ਤੋਂ ਬੈਟਰ ਆ, ਮੇਰੇ ਤੋਂ ਜ਼ਿਆਦਾ ਐਕਸਪਰਟ ਆ। ਓਹੋ, ਇਹ ਕਿੱਦਾਂ ਭੁੱਲ ਗਏ ਸੀ ਆਪਣੀ PS4? ਰਾਈਟ, ਹਾਂਜੀ ਚਰਨ, ਆਪਾਂ ਕਿੱਥੋਂ ਐਂਡ ਕਿੰਨੇ ਦੀ ਬਾਈ ਕੀਤੀ ਸੀ ਇਹ ਵਾਲੀ PS4, ਕੁਛ ਯਾਦ ਆ? ਬੇਸਿਕਲੀ ਮੈਂ ਇਹ ਕੈਨੇਡਾ ਤੋਂ ਲੈ ਕੇ ਆਇਆ ਸੀਗਾ। ਰਾਈਟ ਰਾਈਟ। ਐਂਡ ਮਤਲਬ ਇਹ ਇੰਡੀਅਨ ਸਿਰ 25000 ਲੈ 29000 ਦੇ ਵਿੱਚ ਵਿੱਚ ਆਇਆ। ਹਾਂ, ਤੇ ਚੈਂਪੀਅਨ ਕੌਣ ਹੈ? ਤੇ ਚੈਂਪੀਅਨ ਕੌਣ ਆ FIFA ਦਾ ਦੱਸ ਦੇ ਵੀ। ਚੈਂਪੀਅਨ ਉਹ ਤੂੰ ਤਾਂ ਕਹਿਣਾ ਹੀ ਆ, ਤੇ ਚੈਂਪੀਅਨ ਮੈਂ ਆ। ਕੋਈ ਨਾ, ਕੋਈ ਨਾ ਚਰਨ, ਮੈਂ ਕਹਿੰਦਾ ਆਪਾਂ ਆਡੀਅੰਸ ਨੂੰ ਹੁਣ ਕਹਿਣਾ ਵੀ ਵੱਧ ਵੱਧ ਕਮੈਂਟ ਕਰੋ ਥੱਲੇ ਵਲੌਗ ਦੇ ਕਿ ਇਫ ਯੂ ਵਾਂਟ ਕਿ ਅਸੀਂ ਇੱਕ FIFA ਦਾ ਮੈਚ ਲਾਈਏ ਦੋਵੇਂ ਬ੍ਰਦਰਸ ਆਪਸ ਵਿੱਚ। ਕਮੈਂਟ ਕਰੋ ਵੱਧ ਤੋਂ ਵੱਧ ਐਂਡ ਅਸੀਂ ਡੈਫੀਨਿਟਲੀ ਵੀਡੀਓ ਲੈ ਕੇ ਆਵਾਂਗੇ। FIFA 20 PS4 ਕਨੈਕਟ ਕਰ ਦੇ ਨਾ। ਅੱਛਾ, ਬਸ ਬਸ ਬਸ, ਆਪਾਂ ਹੁਣ ਨੈਕਸਟ ਬਲੌਗ ਦਿਖਾਉਂਗੇ ਆਪਾਂ ਨੂੰ ਆਡੀਅੰਸ ਨੂੰ ਆਪਾਂ ਕਿਵੇਂ ਖੇਡਦੇ ਹਾਂ FIFA ਗੇਮ। ਵੈਸੇ ਅਸੀਂ ਇੰਨੇ ਐਕਸਪਰਟ ਹੈ ਨਹੀਂ, ਬਟ ਵੀ ਜਸਟ ਸਟਿਲ ਇੰਜੋਏ ਐਂਡ ਲਵ ਦਿਸ ਗੇਮ ਲੌਟ। ਹਲੇ ਵਲੌਗ ਖਤਮ ਨਹੀਂ ਹੋਇਆ। ਜੀ ਹਾਂ, ਨੈਕਸਟ ਵਲੌਗ ਵਿੱਚ ਚਰਨ ਅਸੀਂ ਕਰਾਂਗੇ ਸਟੂਡੀਓ ਸੈਟਅਪ ਕੰਪਲੀਟ, ਰਾਈਟ, ਲਾਈਟਿੰਗ ਐਂਡ ਸਾਊਂਡ ਦੇ ਬਾਰੇ ਤੁਹਾਨੂੰ ਕਰਾਂਗੇ ਗਾਈਡ, ਅਸੀਂ ਕੀ ਚਰਨ ਪ੍ਰੋਵਾਈਡ ਕੀਤਾ ਆਪਣੇ ਸਟੂਡੀਓ ਵਿੱਚ
ਕਿ ਤੁਹਾਨੂੰ ਕੋਈ ਦਿੱਕਤ ਨਾ ਐਂਡ ਡੈਕੋਰੇਟ ਕਰਾਂਗੇ ਫਰੇਮ ਵਗੈਰਾ ਲਾਵਾਂਗੇ ਕੰਪਲੀਟ ਸਭ ਕੁਝ ਡਿਟੇਲ ਦੇ ਨਾਲ ਕੈਂਟ ਐਟਮੋਸਫੇਅਰ ਕੰਮ ਕਰਨ ਵਾਸਤੇ ਪਰਫੈਕਟ ਯੂਟਿਊਬ ਸਟੂਡੀਓ ਤੁਹਾਡੇ ਲਈ ਕੱਲੀ ਕੱਲੀ ਆਈਟਮ ਦਾ ਪ੍ਰਾਈਸ ਐਂਡ ਦਾ ਨੇਮ ਮੈਂਸ਼ਨ ਕਰ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਹਾਡੇ ਲਈ ਈਜ਼ੀ ਹੋ ਜੇ ਐਸ ਵੀ ਜਾ ਕੇ ਚੈੱਕ ਜ਼ਰੂਰ ਕਰੋ ਕਿਉਂਕਿ ਸਾਡਾ ਏਮ ਹਮੇਸ਼ਾ ਇਹੀ ਹੁੰਦਾ ਚਰਨ ਕਿ ਅਸੀਂ ਕੁਝ ਨਾ ਕੁਝ ਚੀਜ਼ ਉਹ ਪਾਈਏ ਜਿਹੜੀ ਸਾਰੇ ਸਿੱਖ ਸਕਣ ਬਿਲਕੁਲ ਰਾਈਟ ਚਾਹੇ ਅਸੀਂ ਗੱਲ ਕਰੀਏ ਫੂਡ ਦੀ ਗੱਲ ਅਸੀਂ ਕਰੀਏ ਹੈਲਥ ਦੀ ਗੱਲ ਅਸੀਂ ਕਰੀਏ ਆਪਣੀ ਫੈਮਿਲੀ ਬਾਰੇ ਪਰਸਨਲ ਲਾਈਫ ਬਾਰੇ ਜਾਂ ਇਹ ਕੁਝ ਚੀਜ਼ਾਂ ਬਾਰੇ ਰਾਈਟ ਸੋ ਅਵੇਅਰਨੈਸ ਬਹੁਤ ਜ਼ਰੂਰੀ ਆ ਆਪਣਾ ਮੇਨ ਏਮ ਇਹੀ ਹੈ ਕਿ ਸਾਨੂੰ ਅਸੀਂ ਅਵੇਅਰ ਕਰੀਏ ਬ੍ਰਾਂਡਸ ਦੇ ਬਾਰੇ ਗੱਲ ਕਰੀਏ ਫੈਸ਼ਨ ਦੇ ਬਾਰੇ ਫਿਟਨੈਸ ਦੇ ਬਾਰੇ ਸੋ ਅਸੀਂ ਇਦਾਂ ਹੀ ਵਲੌਗਸ ਲੈ ਕੇ ਆਉਂਦੇ ਰਹਾਂਗੇ ਬਹੁਤ ਸਾਰੇ ਕੰਟੀਨਿਊਸਲੀ ਹਰ ਵੀਕ ਦੋ ਵਲੌਗ ਡਰੌਪ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਪਰ ਕੰਮ ਬਹੁਤ ਵੱਡੇ ਵੱਡੇ ਕੰਮ ਨੇ ਸੋ ਸੋਚ ਸਮਝ ਕੇ ਤੁਸੀਂ ਵੀ ਇਹ ਚੀਜ਼ਾਂ ਨੂੰ ਸਮਝੋ ਦੇਖੋ ਇੰਜੋਏ ਕਰੋ ਆਪਣੀ ਫੈਮਿਲੀ ਦੇ ਨਾਲ ਟੀਵੀ 'ਤੇ ਲਾਓ ਐਲ ਈ ਡੀ 'ਤੇ ਲਾਓ ਫੋਨ 'ਤੇ ਲਾਓ ਜਿੱਥੇ ਮਰਜ਼ੀ ਲਾਓ ਪਰ ਦੇਖੋ ਆਪਣੀ ਫੈਮਿਲੀ ਨਾਲ ਇੰਜੋਏ ਕਰੋ ਇਹ ਮਾਹੌਲ ਬਿਕੋਜ਼ ਅਸੀਂ ਆਈ ਥਿੰਕ ਪਹਿਲੇ ਯੂਟਿਊਬਰ ਹਾਂ ਜਿਹੜੇ ਇਹ ਕੰਮ 'ਚ ਸ਼ੁਰੂਆਤ ਕੀਤੀ ਸੀ ਪੰਜਾਬ ਦੇ ਵਿੱਚ ਤੁਹਾਨੂੰ ਬੜਾ ਪ੍ਰਾਊਡ ਇਸ ਗੱਲ 'ਤੇ ਸੋ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ।